है वो उसे कैसे मिलूंगा मैं, नमाजों में मिलूंगा और आजादारी में हूंगा मैं कल भी था मैं कल हूंगा, मुझे जितना भी मारेगा ये उसकी भूल है कि वो मेरा ईमान मारेगा। हुसैनी खून हूँ ना इसलिए इतना बहा हूँ मैं, हुसैनी खून हूँ ना इसलिए इतना बहा हूँ मैं, यजीदी कुव्वतों से हाँ मगर हर पल लड़ा हूँ मैं ऐसी कौम से हूँ जिसमें लाशा रोज उठता है, बड़ा दुश्मन बना फिरता है जो मस्जिद में फटता है, बड़ा मुस्लिम बना फिरता है जो मस्जिद में फटता है। खुदा इन ज़ालिमीन पे लानत करे, और इंशाल्लाह ना ये आज़ादारी रुकी है ना ये मोमिनीन फर्श अज़ाब बिछाने से, इंशाल्लाह खुदा इनकी तौफीकात में मज़ीद इजाफा करे, और इन ज़ालिमों के जो मज़मूम मकासद हैं खुदा उनमें उनको नाकाम फरमाए। एक मतलब आवाज़ बुलंद सलवात पढ़ दीजिए, अल्लाहुम्मा चंद मिनट एक रुबाई में पढ़ रहा हूँ ना सब पहले पंजाबी, एक रुबाई भी है और एक किस्म का मेरी तरफ तोहफा भी है, ज़िंदगी गुजारन दे चंद एक असूल इस रुबाई मुकैद इंशाल्लाह कोशिश कर सो तफसील टाइम कोई नहीं। अदपया तू अपने दिल अंदर मौला दा प्यार पैदा कर, ते कर खुद नू बुलंद इतना के हिक मयार पैदा कर। आज़ादारे मारे मजदूम लिखे अहमियत, ते कर खुद नू बुलंद इतना के हिक मयार पैदा कर, अदब या मजाजे हुर बिलाली अख दिले तीमार पैदा कर, अली वाला जो सड वैदें ता कुछ किरदार पैदा कर। नारा हैदरी, अली वाला जो सड वैदें तो कुछ किरदार पैदा कर। कुछ ब्रदरान ने हुक्म दिता है सिर्फ दो या त्रै मिनट इंशाल्लाह जिक्र मसाइब, चूंकि आज दी तारीख च काफला मजलूम करबला इमाम मजलूम अलैहिस्सलाम दा काफला करबला दी जमीन मौला बनावण दी खातर नैनवा दी जमीन ते पड़ाव डाल चुके भाई ने हुक्म कीता है दो जुमले सिर्फ आज दी रात नू, आओ उस सैन नू परचाइए जिदे दो पुत्र मन दरिया ते हारस ने बड़ी बेदर्दी दे नाल ज़िबा कर दित्ते। अस्सलातु वस्सलाम अला या अबा अब्दिल्लाह वाला सय्यदतिल जलीलतिल मासूमा मुकद्दसा आलिमतिल आमिला सिद्दीकतिल कुबरा अल मदफूनते सिरम सय्यदतिल निसाइल आलमीन उम्मल बनी बचड़ीदा उम्मल बनीन दी बचड़ीदा। तवज्जो कर सो सिर्फ दो या त्रै मिनट कोशिश करो कि एक आदांसू भी अगर खलूस के नाल अखा चो निकल आए तो थोड़ी बख्शिश का भी समान हो जा सी, ना चीज़ में भी खबर कम हो सी। आदप या उम्मल बनीन दी बचड़ीदा
ਤੇ ਨਹੀਂ ਵਾਕਿਆ ਸਮਝ ਚ ਆਂਦਾ। ਰਾਤ ਵੀ ਰੋਂਦਿਆਂ ਗੁਜ਼ਰੇ ਹਾਇ ਤੇ ਡੀ ਵੀ ਰੋਂਦਿਆਂ ਲਾਹਦਾ। ਆਦਾ ਪਿਆ ਜਿਹੜੀ ਵੱਲ ਵੱਲ ਪੁੱਛੇ ਹਾਜ਼ੀ ਤੂੰ ਮੈਕੂੰ ਹਾਲ ਤੁਹਾਡੇ ਪੁੱਤਰਾਂ ਦਾ। ਮੈਂ ਖਾਬ ਡਿਠਾ ਇੱਕ ਕੁਸ ਗਿਆ ਹੈ ਪਿਆ ਬੈਦਾ ਚੋਲਾ ਲਾਹਾਂਦਾ। ਮੈਂ ਖਾਬ ਡਿਠਾ ਇੱਕ ਕੁਸ ਗਿਆ ਹੈ ਪਿਆ ਬੈਦਾ ਚੋਲਾ ਲਾਹਾਂਦਾ। ਕਾਫਲਾ ਇਮਾਮ ਮਜ਼ਲੂਮ ਕਰਬਲਾ ਦਾ ਆਪਣੇ ਸਫ਼ਰ ਦੀ ਤਰਫ ਰਵਾਂ ਦਵਾਂ ਹੈ। ਇਹ ਜਿਹੜੀ ਵੱਡੀ ਗੁਜ਼ਰੀ ਹੈ ਕੁਛ ਦਿਨ ਪਹਿਲੇ, ਇਸ ਤੋਂ ਦੋ ਜਾਂ ਤਰੇ ਦਿਹਾੜੇ ਪਹਿਲੇ ਇੱਕ ਜਗ੍ਹਾ ਮੁਕਾਫਲੇ ਦਾ ਪੜਾ ਹੋਏ ਮੇਰੀ ਸੈਣ ਸੁੱਤੇ ਪੈਣ ਜਨਾਬ ਰੁਕਈਆ ਖਾਬ ਡਿੱਠਾ ਹੈ ਜੋ ਮੇਰੀ ਸੈਣ ਦੀ ਜੋੜੀ ਮਣ ਦਰਿਆ ਅਤੇ ਜ਼ਾਲਮ ਬੇਦਰਦੀ ਦੇ ਨਾਲ ਜ਼ਿਬਾ ਕਰ ਦਿੱਤੀ ਹੈ। ਮੇਰੀ ਸੈਣ ਤੜਪ ਕੇ ਉੱਠਣ ਬਿਰਾ ਦੇ ਕੋਲ ਆ ਗਏ, ਸਾਹਮਣੇ ਆ ਕੇ ਫਰਮਾਉਂਦੇ ਮਾਹੌਲ ਬਦਲਦਾ ਰਹਿੰਦਾ ਏ ਤੇ ਦੱਸ ਤੂੰ ਰਹੇ ਕੁੱਲ ਸ਼ੁਰਫਾ ਦਾ। ਮੈਕੂੰ ਈਦ ਤੇ ਆਣ ਮਿਲਾਵੇਂ ਜੋੜੀ ਨਾਲੇ ਨਾ ਲਾਵੇਂ ਦੇਰ ਜ਼ਿਆਦਾ। ਮੈਕੂੰ ਈਦ ਤੇ ਆਣ ਮਿਲਾਵੇਂ ਜੋੜੀ ਨਾ ਲਾਵੇਂ ਦੇਰ ਜ਼ਿਆਦਾ। ਮੇਰੀ ਸੈਣਾ ਦੇ ਅੱਜ ਦਮਣ ਤੋਂ ਪਹਿਲੇ ਮੈਂ ਖਾਬ ਡਿਠੇ ਹਾਈ ਮੰਜ਼ਰ ਮਣ ਦਰਿਆ ਦਾ। ਇੱਕ ਕੁਸ ਗਿਆ ਹੈ ਦੂਜਾ ਚਿਹਰੇ ਤੇ ਬੈਠਾ ਲੈਂਦੇ ਖੂਨ ਭਰਾ ਦਾ। ਇੱਕ ਕੁੱਠ ਗਿਆ ਹੈ ਦੂਜਾ ਚਿਹਰੇ ਤੇ ਬੈਠਾ ਲੈਂਦੇ ਖੂਨ ਭਰਾ ਦਾ। ਇਦਾਂ ਏ ਮੰਜ਼ਰ ਏ ਮਣ ਦਰਿਆ ਦਾ ਕਿਹੜਾ ਮੰਜ਼ਰ ਏ, ਖੁਦਾ ਲਾਨਤ ਕਰੇ ਹਰ ਰਸਤੇ। ਜਨਾਬ ਮੁਸਲਮ ਦੇ ਦੋਵਾਂ ਯਤੀਮਾਂ ਨੂੰ ਇਸ ਲਾਈਨ ਨੇ ਰੱਸੀ ਬੰਨ ਕੇ ਮਣ ਦਰਿਆ ਤੇ ਲੈ ਆਇਆ ਏ। ਆਪਣੇ ਗੁਲਾਮ ਨੂੰ ਆਧਾ ਹੈ ਤਾਰੀਖ ਇਬਨ ਤਾਊਸ ਦੀ ਕਿਤਾਬ ਲਹੂ ਵਿੱਚ ਲਿਖਾ ਹੋਇਆ ਹੈ, ਜੋ ਆਪਣੇ ਗੁਲਾਮ ਕੋ ਆਧਾ ਹੈ ਇਹਨਾਂ ਦੋਵਾਂ ਦਾ ਸਰ ਕਲਮ ਕਰ ਮੈਂ ਇਬਨ ਜ਼ਿਆਦ ਤੋਂ ਇਨਾਮ ਗਿਣਨਾ ਹੈ। ਗੁਲਾਮ ਵਿੱਚ ਕੋਈ ਖੁਦਾ ਤਰਸੀ ਮੌਜੂਦ ਆ ਯਾਦ ਜ਼ਾਲਿਮਾ, ਮੈਂ ਇਹਨਾਂ ਮਸਕੀਨਾਂ ਦਾ ਮੈਂ ਸਰ ਕਲਮ ਨਹੀਂ ਕਰੇਂਦਾ। ਇਸਨੇ ਤਲਵਾਰ ਆਪਣੇ ਹੱਥ 'ਚ ਲਈਏ ਪਹਿਲੇ ਆਪਣੇ ਗੁਲਾਮ ਦਾ ਸਰ ਕਲਮ ਕੀਤਾ, ਫਿਰ ਬੱਚਿਆਂ ਦੇ ਪਾਸੇ ਵੇਖ ਕੇ ਆਦਾ ਹੈ ਜਲਦੀ ਕਰੋ ਚੋਲੇ ਲਹਾਓ। ਵੱਡਾ ਬਿਰਾਦ ਜ਼ਾਲਿਮਾ ਪਹਿਲੇ ਮੈਨੂੰ ਕਤਲ ਕਰ, ਤੈਨੂੰ ਪਤਾ ਨਹੀਂ ਨਿੱਕੇ ਬਿਰਾ ਪੁੱਤਰਾਂ ਦੀ ਜਗ੍ਹਾ ਆਉਂਦੇ ਨੇ। ਇਹ ਨਿੱਕੇ ਨੂੰ ਆਦੇ ਜਲਦੀ ਕਰ ਚੋਲਾ ਲਹਾ। ਨਿੱਕਾ ਬਿਰਾਦ ਜ਼ਾਲਿਮਾ ਤੈਨੂੰ ਪਤਾ ਨਹੀਂ ਵੱਡੇ ਬਿਰਾ ਪਿਓਾਂ ਦੀ ਜਗ੍ਹਾ ਆਉਂਦੇ ਨੇ, ਪਹਿਲੇ ਮੈਨੂੰ ਕਤਲ ਕਰ। ਇਹ ਜ਼ਾਲਮ ਨੇ ਜ਼ੁਲਮ ਕੀਤਾ ਹੈ, ਤਮਾਚੇ ਮਾਸੂਮਾਂ ਦੇ ਮੂੰਹ ਤੇ ਮਾਰੇ ਨੇ, ਨਾਲੇ ਜ਼ੁਲਫਾਂ 'ਚ ਹੱਥ ਪਾਇਆ ਹੈ। ਜਿਹਨੇ ਜ਼ੁਲਫਾਂ 'ਚ ਹੱਥ ਪਾਇਆ ਵੱਡਾ ਬਿਰਾ ਛੋਟੇ ਬਿਰਾ ਕੂਆਂ ਦੇ ਜੇ ਆਦਾ ਹੀ ਤਾਂ ਲਾਹ ਚਾ ਚੋਲਾ। ਤੇਰਾ ਵੇਖ ਨਹੀਂ ਸਜਣਾ ਦਾ ਅਸਾਂ ਮਾਂ ਕੂ ਹੁਣ ਨਹੀਂ ਮਿਲ ਸਕਦੇ, ਨਹੀਂ ਮਾਮਾ ਮਦਦ ਕੂ ਆਂਦਾ। ਛੋਟੇ ਬਿਰਾ ਨੇ ਜਦ ਬਿਰਾ ਦੀ ਗੱਲ ਸੁਣੀਏ ਜਵਾਬ ਦੇ ਕੇ ਆਦਾ, ਇਹ ਝਿਣਕਾਂ ਡੈਂਦੇ ਮੈਂ ਤੂੰ ਗੱਡ ਨਹੀਂ ਖੁੱਲਦੀ ਤੇ ਮੈਂ ਡਹਾਂ ਵਹਿੰਦੇ ਪਿਆ ਲਾਂਦਾ। ਮੈਕੂੰ ਇਹ ਤੂੰ ਪੁੱਛਦੇ ਚੰਨ ਵੀਰਨ ਇਹ ਚੋਲਾ ਕਿਵੇਂ ਲਾਂਦਾ। ਇੰਨਾ ਲਿਲਾ ਵਾਇਨਾ ਇਲੈਹਿ ਰਾਜਿਊਨ। ਸਲਵਾਤ ਪਰ ਮੁਹੰਮਦ ਵਾਲ ਮੁਹੰਮਦ, ਅੱਲਾਹੁਮਮ ਸੱਲ ਅਲਾ ਮੁਹੰਮਦ। ਦੁਆ ਕਰੇ ਖਾਲਕ ਕਾਇਨਾਤ ਹਮੇ ਤੌਫੀਕ ਅਤਾ ਫਰਮਾਏ ਕਿ ਮੁਹੱਬਤ ਅਹਿਲੇ ਬੈਤ ਅਲੈਹਿਮ ਸਲਾਮ ਕੇ ਸਾਥ ਸਾਥ ਉਨਕੀ ਕਿਬਲਾ ਕਿਆਮਤ ਕੇ ਮਰਤਬਾ ਫਿਰ ਇੱਕ ਆਵਾਜ਼ ਬੁਲੰਦ ਸਲਵਾਤ ਅੱਲਾ